ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਬਹੁਜਨ ਸਮਾਜ ਨੂੰ ਇੱਕ ਉਸ ਸੂਰਮੇ ਦੀ ਯਾਦ ਕਰਵਾਉਣੀ ਚਾਹੁੰਦਾ ਜਿਹਨੂੰ ਸ਼ਾਇਦ ਅਸੀਂ ਭੁੱਲ ਚੁੱਕੇ ਹਾਂ। ਸਰਦਾਰ ਹਰਭਜਨ ਸਿੰਘ ਜੀ ਲਾਖਾ, ਜਿਨ੍ਹਾਂ ਨੇ ਬਹੁਜਨ ਸਮਾਜ ਲਈ ਇੱਕ ਸੰਘਰਸ਼ ਲੜਿਆ, ਉਹਨਾਂ ਨੇ 1976 ਦੇ ਵਿੱਚ ਕਾਂਚੀ ਰਾਮ ਜੀ ਦਾ ਸਾਥ ਦਿੱਤਾ ਅਤੇ 1978 ਦੇ ਵਿੱਚ ਉਹਨਾਂ ਨੇ ਆਪਣੀ ਨੌਕਰੀ ਦਾ ਤਿਆਗ ਕਰ ਦਿੱਤਾ। ਸੀਮਤ ਸਾਧਨਾਂ ਦੇ ਵਿੱਚ ਰਹਿ ਕੇ ਉਹਨਾਂ ਨੇ ਬਹੁਜਨ ਸਮਾਜ ਨੂੰ ਕੇਡਰਾਈਜ਼ ਕੀਤਾ ਅਤੇ ਉਹਨਾਂ ਨੇ ਬਾਮ ਸੇਵ ਤਿਆਰ ਕਰਵਾਈ ਜਿਹਦੇ ਨਾਲ ਸਮਾਜ ਨੂੰ ਜਗਾਇਆ ਜਾ ਸਕੇ। ਅਤੇ ਉਹਨਾਂ ਨੇ ਇੱਕ ਅਜਿਹਾ ਸਿਸਟਮ ਸਮਾਜ ਨੂੰ ਦਿੱਤਾ ਕਿ ਅਸੀਂ ਆਪਣਾ ਇੱਕ ਸਿਸਟਮ ਲੈ ਕੇ ਚੱਲੀਏ ਜਿਹਦੇ ਨਾਲ ਅਸੀਂ ਸਮਾਜ ਨੂੰ ਆਜ਼ਾਦ ਕਰ ਸਕੀਏ, ਜਿਹੜਾ ਸਲੇਵਰੀ ਸਿਸਟਮ ਆ ਉਹ ਤੋਂ ਅਸੀਂ ਆਜ਼ਾਦ ਹੋ ਸਕੀਏ। ਅਖੀਰਲੇ ਸਮੇਂ ਦੇ ਵਿੱਚ ਉਹਨਾਂ ਨੇ 2014 ਦੇ ਵਿੱਚ ਖੰਡੇ ਬਾਟੇ ਦੀ ਪੌਲ ਜਾਣੀ ਕਿ ਅੰਮ੍ਰਿਤ ਛਕਿਆ, ਜਦੋਂ ਪ੍ਰੈਸ ਨੇ ਉਹਨਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਬਹੁਤ ਵਧੀਆ ਜਵਾਬ ਦਿੱਤਾ, ਜਿਸ ਤੋਂ ਦਾਸ ਬਹੁਤ ਪ੍ਰਭਾਵਿਤ ਹੋਇਆ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਖੰਡੇ ਬਾਟੇ ਦੀ ਪੌਲ ਛਕੀ ਹੈ ਅਤੇ ਉਹਦਾ ਕਾਰਨ, ਉਹਨਾਂ ਨੇ ਦੱਸਿਆ ਕਿ ਮੈਂ ਜਦੋਂ ਗੁਰੂ ਸਾਹਿਬ ਦੇ ਸਿਸਟਮ ਨੂੰ ਪੜ੍ਹਿਆ, ਜਾਣਿਆ ਕਿ 1699 ਵਾਲੀ ਦਿਨ ਦੇ ਵਿਸਾਖੀ ਵਾਲੇ ਦਿਨ ਉਸ ਬ੍ਰਾਹਮਣੀ ਸਿਸਟਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਜਿਹਾ ਸਿਸਟਮ ਖੜ੍ਹਾ ਕਰ ਦਿੱਤਾ ਕਿ ਜਿਹੜਾ ਜਾਤ ਪਾਤ ਊਚ ਨੀਚ ਨੂੰ ਖਤਮ ਕਰਦਾ ਸੀ, ਸਿੰਘ ਕੌਰ ਅਤੇ ਖਾਲਸੇ ਦਾ ਕੰਸੈਪਟ ਦਿੱਤਾ। ਇਹ ਮੂਲ ਨਿਵਾਸੀ ਲੋਕਾਂ ਨੂੰ ਇੱਕਜੁੱਟ ਕਰਨ ਦਾ ਸਿਸਟਮ ਸੀਗਾ, ਇਸੇ ਕਰਕੇ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਛਕੀ ਅਤੇ ਉਹ 2 ਵਾਰੀ ਐਮ ਪੀ ਬਣੇ ਅਤੇ ਉਹਨਾਂ ਨੇ ਐਮ ਪੀ ਬਣਨ ਦੇ ਬਾਅਦ ਵਿੱਚ ਸਾਡੇ ਸਮਾਜ ਦੀ ਆਵਾਜ਼ ਉਠਾਈ। ਸਮੇਂ ਦੀ ਮੰਗ ਜਿਹੜੀ ਸੀਗੀ ਉਸ ਵੇਲੇ ਜਦੋਂ ਕਾਲਾ ਦੌਰ ਪੰਜਾਬ ਦੇ ਵਿੱਚ ਸੀਗਾ, ਸਿੱਖ ਨੌਜਵਾਨੀ ਦਾ ਘਾਣ ਹੋ ਚੁੱਕਾ ਸੀ, ਘਾਣ ਹੋ ਰਿਹਾ ਸੀ, ਅਤੇ ਉਸ ਵੇਲੇ ਸੂਰਮਿਆਂ ਨੂੰ ਉਹਨਾਂ ਨੇ ਕੰਪੈਰੀਜ਼ਨ ਪਾਰਲੀਮੈਂਟ ਦੇ ਵਿੱਚ ਸਰਦਾਰ ਜੁਗਰਾਜ ਸਿੰਘ ਤੂਫਾਨ ਦਾ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨਾਲ ਕੀਤਾ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕੀਤਾ। ਇਹ ਗੱਲ ਨੂੰ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਕਿ ਬੜੇ ਬੜੇ ਸਿੱਖ ਲੀਡਰਾਂ ਨੇ ਵੀ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਅਜਿਹਾ ਦਰਜਾ ਨਹੀਂ ਦਵਾਇਆ ਜਿਹੜਾ ਉਹਨਾਂ ਨੇ ਆਪਣੀ ਸਪੀਚ ਵਿੱਚ ਕਿਹਾ। ਇਸ ਕਰਕੇ ਮੈਂ ਸਰਦਾਰ ਲੱਖਾ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਮਾਜ ਨੂੰ ਇੱਕਜੁੱਟ ਕਰਨ ਲਈ ਇੱਕ ਸੰਘਰਸ਼ ਲੜਿਆ ਅਤੇ ਅਸੀਂ ਵੀ ਆਪਣੇ ਇਹਨਾਂ ਯੋਧਿਆਂ ਨੂੰ ਯਾਦ ਕਰੀਏ ਤਾਂ ਜੋ ਅਸੀਂ ਆਪਣੇ ਸਮਾਜ ਨੂੰ ਇੱਕਜੁੱਟ ਕਰ ਸਕੀਏ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ ਜੁੜੋ ਅਤੇ ਸੰਘਰਸ਼ ਕਰੋ। ਅਸੀਂ ਪੜ੍ਹੇ ਵੀ ਸੰਘਰਸ਼ ਵੀ ਕੀਤੇ ਪਰ ਜੁੜੇ ਨਹੀਂ। ਇਸ ਕਰਕੇ ਵੀਰੋ ਆਓ ਅਸੀਂ ਜੁੜੀਏ, ਜੁੜ ਕੇ ਅਸੀਂ ਉਸ ਮਨੁਵਾਦੀ ਸਿਸਟਮ ਦੇ ਖਿਲਾਫ਼ ਇੱਕ ਸੰਘਰਸ਼ ਲੜੀਏ। ਦਾਸ ਦੀ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।